64 करोड़ रुपए के वजीफे घोटाले को लेकर 2 नवंबर को श्रोमणी अकाली दल के पार्टी प्रधान सुखबीर सिंह बादल की अगुवाई के नाभा विखे कैबिनेट मंत्री साधु सिंह धर्मसोत के खिलाफ विशाल रोस धरना दिता जा रहा, जिसका जायजा लैन के लिए नाभा विखे पहुंचे सीनियर अकाली आगू प्रोफेसर प्रेम सिंह चंदू माजरा। उन्होंने कांग्रेस पार्टी और भारतीय जनता पार्टी को आड़े हाथी लेंद्या कहा कि मंत्री साधु सिंह धर्मसोत को आप ही अस्तीफा दे देना चाहिए है। देखो नाभा तो पत्रकार सुखचैन सिंह लुबाणा की पूरी रिपोर्ट। कैप्टन साहब के वजीर और बड़ी हैरानी वाली गल आ भी एक गरीब दलित वर्ग के बच्चों पढ़ाई तो वांझे करना, सिक्ख्या की जिहड़ी जरूरत है बच्चों मुंह तो वांझे करना और सरकार दीआं सुविधावां तो वांझे करना, ये मैं समझदा किसी तरह भी जायज़ नहीं है। और बड़ा स्कैंडल जिहड़ा है करोड़ों रुपए का, वो जिहड़ा जग जाहर किया किसी सियासी विरोधी पार्टी ने नहीं, सीनियर अधिकारी ने किया। और दुख इस गल का कि मुख्यमंत्री साहब ने उसका नोट्स लैन की थां मंत्री नूं बर्खास्त कर दी थां, मंत्री ते एक्शन लैन की थां उसका सच जानन की थां मतलब क्लीन चिट दे के छापी देती। जो बाड़ी खेत नूं खावे फिर खेत किवें बच सकता, ये स्थिति अज सूबे की बनी हुई आ जिथे अराजकता फैली हुई आ, किते दलित बच्चियां दे रेप हो रहे ने, किते गैंग वार हो रही आ और गैंगस्टर नूं अपनियां जेलां विच रख्या होया उत्तर प्रदेश दे गैंगस्टर नूं, मतलब इस तरह के हालात सूबे दे वापर रहे ने ते मुख्यमंत्री साहब लुट्टण दी खुल दे के अपनियां मनमर्जियां करन लई वजीरां नूं मौका दे रहे ने। कदे भी बर्दाश्त नहीं कर सकते सूबे दे लोग। दलित भाईचारा सड़कां ते आया, दलित भाईचारे च रोस आ, श्रोमणी अकाली दल जिथे किसान दी व्यापारी दी दुकानदार मुलाजम दी बांह फड़दा उत्थे दलतां लई हमेशा खड़िया, और श्रोमणी अकाली दल ने फैसला किया कि असीं दलतां दी हुई लुट नूं रोकांगे और जिम्मेवार जिहड़े वजीर ने उन्हां नूं बर्खास्त करवावांगे। कैप्टन साहब अज स्कॉलरशिप जिहड़ा सीगा लॉन्च कर रहे स्कीम है डॉक्टर अंबेडकर दे नाम ते, अज सर्टिफिकेट वी वंडे जाणगे, लगता भी पंजाब कहिंदे सूबा इहो जिहा होगा अपने पद्धर ते कर रहे हो। देखो कैप्टन अमरिंदर सिंह होरी ड्रामेबाजी के माहर ने, शोशेबाजी के माहर ने, उन्होंने खट्टी वो ही शोशेबाजी तो लिफाफेबाजी ना खट्टी आ हुणे विधानसभा विच जिहड़ा कानून बनाया ये सीधा ही सियासी ठगी ला गए किसानां नाल, सीधा ही किसान संघर्ष नूं ढा ला गए। मतलब कैप्टन साहब कोई जवाब ही नहीं दे सकते भी जिहड़ा कानून विधान मुताबक बना के वह हक रखते सी केंद्र के कानूनों का असर घटाउण दा रोकण दा, वह कानून बनाया नहीं तो ऐसा कानून बना लिया जिदा वह संविधानक तौर पर हक ही नहीं रखते। हुण कहिंदे राष्ट्रपति को जाना भी राष्ट्रपति को कहदे लई जाना, जिहड़ा कानून तुसीं बना ही नहीं सकते तुसीं वह कानून बना के खड़ गए, जिहड़ा बना सकते सी वह बनाया नहीं। राजस्थान ते छत्तीसगढ़ दीआं सरकारां ने जिस तरह का कानून बनाया उस तरह का कानून ही अपने APMC एक्ट के मुख्यमंत्री कैप्टन अमरिंदर सिंह होरां नूं सोध करके बनाउणा चाहिए। अज भी असीं अपील करते हैं कि राष्ट्रपति को जाण दी थां ते पंजाब दी विधानसभा विच ही पंजाब दे MLA नूं इकट्ठा कर लैन ते APMC एक्ट के सोध कर लैन, श्रोमणी अकाली दल पूरी तरह नाल खड़ेगा। पर यह लिफाफेबाजी ते ड्रामेबाजी का हिस्सा श्रोमणी अकाली दल नहीं बनेगा। डॉक्टर अंबेडकर जी नाँ ते अज स्कॉलरशिप स्कीम लॉन्च करनिया अपनिया स्कीम अपने नाँ दे के पहला प्रधानमंत्री आवास योजना के नाँ ते भी उन्होंने अपनी स्कीम एक लॉन्च की ते प्रधानमंत्री आवास योजना पिछे पाती पर उहदा हल कोई कढ़िया नहीं। उस तरह हुण डॉक्टर अंबेडकर जी के नाँ ते अपनी स्कॉलरशिप लॉन्च करनी ते केंद्र दा दिता पैसा वंडन वास्ते ते वो पैसे च आए हुए घटाले वास्ते उहदे बारे कोई जवाबदेही नहीं। सो इस करके ये अज हुण जिहड़ी जिहड़ी ड्रामेबाजी है बहुत ही देर नहीं चलेगी। तरुण चुग ने कहा भी 117 दी 17 सीटां ते असीं जित्तांगे, नंबर 1 पार्टी बणूगी पंजाब दी, नंबर 1 पार्टी बणूगी BJP। देखो जदों भी कोई पार्टी जां कोई नेता कोई भी अपनी पार्टी दी गल करदा उह वड्डी गल करदा और हर एक नूं हक आ गल करन दा, तां ते तां हुण अजे चोणां जिहड़ियां 22 दीआं बहुत दूर ने, चोणां तों पहलां तां बड़े मसले हल करन वाले ने, ਨਵੇਂ ਵਿਵਾਦ ਖੜ੍ਹੇ ਹੋ ਗਏ, ਸੂਬੇ ਨੂੰ ਇੱਕ ਨਵੀਂ ਸਥਿਤੀ ਵਿੱਚੋਂ ਗੁਜ਼ਰਨਾ ਪੈ ਰਿਹਾ। ਔਰ ਸਾਨੂੰ ਦੁੱਖ ਇਸ ਗੱਲ ਦਾ ਕਿ ਕੇਂਦਰ ਸਰਕਾਰ ਸੂਬੇ ਨੂੰ ਇੱਕ ਟਕਰਾਅ 'ਚ ਧੱਕ ਰਹੀ ਆ, ਇੱਕ ਵਿਵਾਦ 'ਚ ਪੈਦਾ ਕਰ ਰਹੀ ਆ। ਪੰਜਾਬ ਨੂੰ ਇਸ ਤਰ੍ਹਾਂ ਡੀਲ ਕੀਤਾ ਜਾਂਦਾ ਜਿਵੇਂ ਪਾਕਿਸਤਾਨ ਨੂੰ ਡੀਲ ਕੀਤਾ ਜਾ ਰਿਹਾ।
ਪੰਜਾਬ ਦੇ ਲੋਕਾਂ ਦੇ ਸੰਘਰਸ਼ ਨੂੰ ਮਤਲਬ ਸ਼ਰਤਾਂ ਲਾ ਕੇ, ਜਿਵੇਂ ਪਾਕਿਸਤਾਨ ਨੂੰ ਕਿਹਾ ਜਾਂਦਾ ਨਾ ਵੀ ਬਾਰਡਰ 'ਤੇ ਫਾਇਰਿੰਗ ਬੰਦ ਕਰੋਗੇ ਫਿਰ ਗੱਲਬਾਤ ਹੋਏਗੀ, ਇਸ ਤਰ੍ਹਾਂ ਕਿਸਾਨ ਸੰਘਰਸ਼ 'ਤੇ ਸ਼ਰਤ ਲਾ ਰਹੀ ਹੈ ਵੀ ਜੇ ਮੁਸਾਫਰ ਗੱਡੀਆਂ ਚੱਲਣਗੀਆਂ ਤਾਂ ਮਾਲ ਗੱਡੀਆਂ ਚੱਲਣਗੀਆਂ। ਮਤਲਬ ਮਾਲ ਗੱਡੀਆਂ ਮਤਲਬ ਕਿਸਾਨ ਜਾਂ ਲੋਕ ਤਾਂ ਰੋਕਣ, ਸੰਘਰਸ਼ ਕਰਨ ਵਾਲੇ ਲੋਕ ਦੁਖੀ ਲੋਕ ਤਾਂ ਸੜਕਾਂ ਰੋਕਣ, ਬੱਸਾਂ ਰੋਕਣ, ਗੱਡੀਆਂ ਰੋਕਣ, ਜੱਚਦੀ ਆ ਗੱਲ, ਅਤੇ ਸਰਕਾਰਾਂ ਗੱਡੀਆਂ ਰੋਕਣ, ਇਹ ਗੱਲ ਤਾਂ ਜੱਚਦੀ ਓ ਨਹੀਂ, ਨਾ ਕਦੇ ਕਿਸੇ ਨੇ ਦੇਖੀ ਆ, ਪਹਿਲੀ ਵਾਰੀ ਆ ਜਦੋਂ ਸਰਕਾਰ ਗੱਡੀਆਂ ਰੋਕਣ ਲੱਗ ਗਈ। ਅਤੇ ਇਸ ਕਰਕੇ ਮੈਂ BJP ਦੀ ਵੀ ਲੀਡਰਸ਼ਿਪ ਨੂੰ ਅਪੀਲ ਕਰਦਾ ਕਿ ਕੇਂਦਰ 'ਤੇ ਦਬਾਅ ਪਾਉਣ, ਕੇਂਦਰ 'ਤੇ ਜ਼ੋਰ ਪਾਉਣ ਕਿ ਪੰਜਾਬ ਦੇ ਮਸਲੇ ਨੂੰ ਉਲਝਾਉਣ ਨਾ, ਪੰਜਾਬ ਨੂੰ ਬਰਬਾਦੀ ਅਤੇ ਤਬਾਹੀ ਵੱਲ ਨਾ ਲਿਜਾਣ। ਪੰਜਾਬ ਦਾ ਇੱਕ ਅਹਿਮ ਰੋਲ ਆ ਸਰਹੱਦੀ ਸੂਬਾ, ਔਰ ਹਰ ਗੱਲ ਦੇ ਵਿੱਚ ਮੋਹਰੀ ਰੋਲ ਅਦਾ ਕੀਤਾ। ਹੁਣ ਪੰਜਾਬ ਦੇ ਜਿਹੜੇ ਰਿਸੋਰਸ ਨੇ, ਫਾਈਨੈਂਸ਼ੀਅਲ ਰਿਸੋਰਸ ਨੇ, ਉਹਨਾਂ 'ਤੇ ਸੱਟ ਮਾਰਨੀ ਸ਼ੁਰੂ ਕਰਤੀ। RDF 'ਤੇ ਸਵਾਲੀਆ ਚਿੰਨ੍ਹ ਖੜ੍ਹੇ ਕਰਨੇ, RDF ਨੂੰ ਮਤਲਬ ਬੰਦ ਕਰਨ ਦੀ ਗੱਲ ਕਹਿਣੀ, ਮਤਲਬ ਇੱਕ ਕਿਸਮ ਦਾ ਸਰਕਾਰੀ ਪਰਚੇਜ਼ ਤੋਂ ਨਿਕਲਦੀ ਗੱਲ ਆ, ਸਰਕਾਰੀ ਪਰਚੇਜ਼ 'ਚੋਂ ਟੇਢੇ ਢੰਗ ਨਾਲ ਭੱਜਣ ਦੀ ਗੱਲ ਆ ਕੇਂਦਰ ਸਰਕਾਰ ਦੀ। ਅਤੇ ਦੂਜਾ, ਕੇਂਦਰ ਸੂਬਿਆਂ ਦੇ ਅਧਿਕਾਰ ਖੇਤਰ ਨੂੰ ਖੋਰਾ ਲਾਉਣ ਲੱਗ ਗਿਆ, ਸੂਬਿਆਂ ਨੂੰ ਆਪਣੇ ਤਰਸ 'ਤੇ, ਸੂਬਿਆਂ ਨੂੰ ਆਪਣੇ 'ਤੇ ਡਿਪੈਂਡ ਕਰਨ ਲਈ ਕੇਂਦਰ ਜਿਹੜਾ ਹੈ ਇਹ ਖੇਡ ਖੇਡ ਰਿਹਾ, ਇਹ ਮੈਂ ਸਮਝਦਾ ਬੜੀ ਖਤਰਨਾਕ ਆ। ਸ਼੍ਰੋਮਣੀ ਅਕਾਲੀ ਦਲ ਨੇ ਨਵੰਬਰ ਦੇ ਪਹਿਲੇ ਹਫ਼ਤੇ ਰਾਸ਼ਟਰੀ ਲੈਵਲ 'ਤੇ ਜਿਹੜੀਆਂ ਪਾਰਟੀਆਂ ਨੇ, ਹਮਖਿਆਲ ਪਾਰਟੀਆਂ ਨੇ, ਖੇਤਰੀ ਪਾਰਟੀਆਂ ਨੇ, ਉਹਨਾਂ ਨਾਲ ਸੰਪਰਕ ਕਰਕੇ ਇੱਕ ਨੇਸ਼ਨ ਵਾਈਜ਼ ਇਹ ਮੁਹਿੰਮ ਜਿਹੜੀ ਹੈ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੀ, ਇਹ ਅਸੀਂ ਲਾਮਬੰਦ ਕਰਾਂਗੇ। ਪਹਿਲੇ 2 ਦਿਨ ਦਾ ਰਹਿ ਗਿਆ ਜੀ, ਬਲੈਕਆਊਟ ਹੋ ਸਕਦਾ 2 ਦਿਨ ਤੋਂ ਬਾਅਦ, ਤੁਹਾਨੂੰ ਲੱਗਦਾ ਪੰਜਾਬ ਬਿਲਕੁਲ ਦੇਖੋ ਕੋਲੇ ਦੇ ਮਾਮਲੇ ਦੇ ਵਿੱਚ ਪਾਵਰ ਸੈਕਟਰ ਹੀ ਨਹੀਂ ਬਲਕਿ ਹੋਰ ਸੈਕਟਰਾਂ 'ਤੇ ਵੀ ਬੜਾ ਅਸਰ ਪੈ ਰਿਹਾ ਮਾਲ ਗੱਡੀਆਂ ਦੇ ਰੋਕਣ ਦਾ, ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਜ਼ਰੂਰ ਅਪੀਲ ਕਰਾਂਗੇ ਕਿ ਪੰਜਾਬੀਆਂ ਦਾ ਇਕੱਠ, ਪੰਜਾਬੀਆਂ ਦੀ ਸਾਂਝੀ ਆਵਾਜ਼ ਸਮੁੱਚੇ ਤੌਰ 'ਤੇ ਕੇਂਦਰ ਦੇ ਕੋਲ ਰੱਖਣ ਲਈ ਪਹਿਲਕਦਮੀ ਕਰਨ। ਅੱਜ ਤੱਕ ਤਾਂ ਕੈਪਟਨ ਸਾਹਿਬ ਚਿੱਠੀਆਂ ਲਿਖ ਕੇ ਕੰਮ ਸਾਰ ਰਹੇ ਨੇ, ਚਿੱਠੀਆਂ ਨਾਲ ਕੇਂਦਰ ਟਸਦੇ ਮਸ ਨਹੀਂ ਹੋ ਰਿਹਾ, ਅਤੇ ਉਹਨਾਂ ਨੂੰ ਅੱਗੇ ਹੋ ਕੇ ਅਗਵਾਈ ਕਰਨੀ ਚਾਹੀਦੀ ਸੀ। ਔਰ ਪੰਜਾਬੀਆਂ ਦੀ ਇਹ ਜਿਹੜੀ ਜਿਵੇਂ ਕੋਲੇ ਦੀ ਥੁੜ ਹੋ ਰਹੀ ਹੈ, ਥਰਮਲ ਪਲਾਂਟ ਬੰਦ ਹੋ ਰਹੇ ਨੇ, ਹੁਣ ਦੇ ਕਿਨਾਰੇ ਆਏ ਨੇ, ਅਤੇ ਇਹਦੇ ਨਾਲ ਤਾਂ ਪੰਜਾਬ ਸਾਰਾ ਬਲੈਕਆਊਟ ਹੋ ਜੂ, ਅਤੇ ਬਿਜਲੀ ਖਰੀਦਣ ਜੋਗਾ ਪੈਸਾ ਹੈ ਨਹੀਂ, ਇਹਨਾਂ ਦੇ ਅਧਿਕਾਰੀ ਕਹਿ ਰਹੇ ਨੇ। ਅਤੇ ਇਸ ਕਰਕੇ ਜਿਹੜਾ ਨਾਜ਼ੁਕ ਦੌਰ ਦੇ ਵਿੱਚੋਂ ਸੂਬਾ ਦਾ ਭਵਿੱਖ ਆ, ਉਹਦੀ ਚਿੰਤਾ ਸਾਨੂੰ, 22 ਦੀ ਚਿੰਤਾ ਨਹੀਂ ਹੈ, 22 ਅਜੇ ਦੂਰ ਆ। ਅਤੇ ਅਸੀਂ ਇਸੇ ਕਰਕੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਜਿਹੜੇ ਪੰਜਾਬ ਦਾ ਅੰਨ ਖਾਂਦੇ ਨੇ, ਪਾਣੀ ਪੀਂਦੇ ਨੇ, ਪੰਜਾਬ 'ਚ ਰਹਿੰਦੇ ਨੇ, ਹੰਢਾਉਂਦੇ ਨੇ ਪੰਜਾਬ ਨੂੰ, ਉਹਨਾਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਸਾਂਝੀ ਆਵਾਜ਼ ਕੇਂਦਰ ਦੇ ਕੋਲ ਦਬਾਅ ਪਾਉਣ ਲਈ ਰੱਖਣ। ਦੇਸ਼ ਦੀ ਹਰੀ ਕ੍ਰਾਂਤੀ ਜਿਹੜੇ ਦੇਣ ਵਾਲੇ ਕਿਸਾਨਾਂ ਦਾ ਅੱਜ ਬਹੁਤ ਮਾੜਾ ਹਾਲ ਹੈ, ਦੇਖ ਲਓ 1 ਕਰੋੜ ਰੁਪਏ ਜੁਰਮਾਨਾ ਹੋ ਗਿਆ, ਕੀ ਸਮਝਦੇ ਹੋ ਅਕਾਲੀ ਦਲ ਕਿਸ ਤਰ੍ਹਾਂ ਕਿਸਾਨਾਂ ਨਾਲ ਸਟੈਂਡ ਲੈ? ਦੇਖੋ, ਜਿਹੜਾ 1 ਕਰੋੜ ਰੁਪਈਏ ਦਾ ਜੁਰਮਾਨੇ ਦੀ ਵਿਵਸਥਾ ਦਾ ਕਾਨੂੰਨ ਬਣਾਇਆ, ਆਰਡੀਨੈਂਸ ਜਾਰੀ ਕੀਤਾ ਹੁਣੇ ਹੁਣ, ਇਹ ਵੀ ਮੈਂ ਸਮਝਦਾ ਇੱਕ ਡਰਾਉਣ ਦਾ, ਧਮਕਾਉਣ ਦਾ, ਪੰਜਾਬੀਆਂ ਨੂੰ ਖਾਸ ਤੌਰ 'ਤੇ ਕਿਸਾਨੀ ਨੂੰ ਇੱਕ ਇਹ ਸਾਜ਼ਿਸ਼ ਆ, ਔਰ ਅਕਾਲੀ ਦਲ ਦਾ ਡਟ ਕੇ ਵਿਰੋਧ ਕਰੇਗਾ, ਕੋਈ ਤਰਕ ਨਹੀਂ ਹੈ। ਅੱਜ ਅਖਬਾਰਾਂ ਦੀਆਂ ਸੁਰਖੀਆਂ ਨੇ ਰਿਕਾਰਡ ਆ ਕਿ ਜਿਹੜੇ ਕਾਨੂੰਨੀ ਮਾਰਗ ਹੈ, ਜਿਹੜੇ ਐਕਸਪਰਟ ਨੇ, ਵਾਤਾਵਰਨ ਦੇ ਐਕਸਪਰਟ ਕਹਿ ਰਹੇ ਨੇ ਕਿ ਪਿਛਲੇ 10 ਸਾਲਾਂ ਦੇ ਵਿੱਚ ਜਿਹੜਾ ਹਵਾ ਦਾ ਰੁੱਖ ਆ ਉਹ ਦਿੱਲੀ ਤੋਂ ਪੰਜਾਬ ਵੱਲ ਦਾ ਰਿਹਾ। ਇਹ ਵਾਤਾਵਰਨ ਐਕਸਪਰਟਾਂ ਦੀ ਰਾਏ ਆ ਵੀ ਦਿੱਲੀ ਤੋਂ ਪੰਜਾਬ ਵੱਲ ਹਵਾ ਦਾ ਰੁੱਖ ਰਿਹਾ ਪਿਛਲੇ 10 ਸਾਲਾਂ 'ਚ। ਅਤੇ ਜੇ ਵਾਤਾਵਰਨ ਦਾ ਅਸੀਂ ਡੈਸਟੀ ਦੇਖੀਏ ਤਾਂ ਦਿੱਲੀ ਦੀ ਵਾਤਾਵਰਨ ਦੀ ਡੈਸਟੀ ਕਿਤੇ ਜ਼ਿਆਦਾ ਪ੍ਰਦੂਸ਼ਣ ਦੀ, ਅਤੇ ਪੰਜਾਬ ਨਾਲੋਂ ਜਿੱਥੇ ਜ਼ਿਆਦਾ ਪ੍ਰਦੂਸ਼ਣ ਹੋਏਗਾ ਉੱਥੋਂ ਦੂਜੇ ਪਾਸੇ ਨੂੰ ਆਏਗਾ, ਜਿੱਥੇ ਘੱਟ ਹੋਊਗਾ ਉੱਥੋਂ ਦੂਜੇ ਵੱਧ ਵਾਲੇ ਪਾਸੇ ਨੂੰ ਕਿਵੇਂ ਜਾਏਗਾ? ਫਿਰ ਜਿੱਧਰ ਨੂੰ ਹਵਾ ਜਾਂਦੀ ਆ ਉਹ ਮਤਲਬ ਪ੍ਰਦੂਸ਼ਣ ਉੱਧਰ ਨੂੰ ਆਉਂਦਾ, ਦਿੱਲੀ ਦਾ ਪ੍ਰਦੂਸ਼ਣ ਪੰਜਾਬ ਅਤੇ ਹਰਿਆਣੇ 'ਚ ਆ ਸਕਦਾ, ਅਤੇ ਪੰਜਾਬ ਦਾ ਪ੍ਰਦੂਸ਼ਣ ਦਿੱਲੀ ਨੂੰ ਕਿਵੇਂ ਜਾਊਗਾ ਜਾਂ ਹਵਾ ਤਾਂ ਉਲਟ ਚੱਲ ਰਹੀ ਆ? ਇਹ ਕੇਜਰੀਵਾਲ ਨੇ ਐਸੀ ਚੰਗਿਆੜੀ ਛੇੜੀ, ਕੇਜਰੀਵਾਲ ਸਾਹਿਬ ਨੇ ਐਸਾ ਛੋਛਾ ਛੱਡਿਆ, ਉਹਦਾ ਸਹਾਰਾ ਲੈ ਕੇ ਮੋਦੀ ਸਾਹਿਬ ਹੁਣ 1 ਕਰੋੜ ਰੁਪਏ ਤੱਕ ਦਾ ਜੁਰਮਾਨਾ ਠੋਸਣ ਦੇ ਦਬਕੇ ਦੇ ਕੇ ਪੰਜਾਬੀਆਂ ਨੂੰ ਡਰਾਉਣਾ ਤਾਂ ਚਾਹੁੰਦੇ ਨੇ, ਇਹ ਬਿਲਕੁਲ ਨਜਾਇਜ਼ ਆ। ਕੈਪਟਨ ਸਾਹਿਬ ਨੇ ਕੱਲ੍ਹ ਕਿਹਾ ਵੀ ਜਿਹੜੇ MP ਆ ਉਹ ਜਾ ਕੇ ਦਿੱਲੀ ਕੇਂਦਰ ਦੇ ਵੀਰ ਇਹਨਾਂ ਨਾਲ ਗੱਲ ਕਰਨ, ਅਤੇ ਪੰਜਾਬ ਨੂੰ ਗੱਡੀਆਂ ਵਾਸਤੇ ਲੱਗਦਾ ਵੀ ਜਿਹੜੇ MP ਜਾ ਕੇ ਹੁਣ ਉੱਥੇ ਪ੍ਰੈਸ਼ਰ ਬਣਾਉਣਗੇ। ਪਰਨੀਤ ਕੌਰ ਤਾਂ 1 ਵਾਰੀ ਵੀ ਨਹੀਂ ਕਹੇਗੇ ਨਾ ਬੋਲਿਆ ਇਸ 'ਤੇ। ਦੇਖੋ, ਗੱਲ ਇਹ ਆ ਵੀ ਪਹਿਲੀ ਗੱਲ ਤਾਂ ਵੀ ਕੈਪਟਨ ਸਾਹਿਬ ਤਾਂ ਇਹ ਸਮਝਦੇ ਵੀ ਉਹ ਕਾਂਗਰਸ ਦੇ ਮੁੱਖ ਮੰਤਰੀ ਆ, ਵੀ ਹੋਰ ਪੰਜਾਬ ਦੇ ਮੁੱਖ ਮੰਤਰੀ ਨਹੀਂ। ਕੈਪਟਨ ਸਾਹਿਬ ਨੇ ਇਹ ਗੱਲ ਕਹਿ ਕੇ ਆਪਣੇ ਆਪ ਨੂੰ ਛੋਟਾ ਕਰ ਲਿਆ।
ਕੈਪਟਨ ਸਾਹਿਬ ਨੂੰ ਜੇ ਬਾਕੀ ਪਾਰਟੀਆਂ ਦੇ ਐਮ ਪੀ ਨੂੰ ਵੀ ਅਪੀਲ ਕਰਨੀ ਚਾਹੀਦੀ ਸੀ, ਪਹਿਲੀ ਗੱਲ ਤਾਂ ਇਹ। ਦੂਜੀ ਗੱਲ, ਆਪ ਵੀ ਯਤਨ ਕਰਨਾ ਚਾਹੀਦਾ ਸੀ, 7 ਮਹੀਨਿਆਂ 'ਚ ਚਿੱਠੀਆਂ ਲਿਖਣ ਤੋਂ ਸਿਵਾ ਮੁੱਖ ਮੰਤਰੀ ਸਾਹਿਬ ਦੱਸਣ, ਕਦੇ ਕੇਂਦਰ ਦੇ ਨਾਲ ਕਿਸੇ ਵਜ਼ੀਰ ਨਾਲ, ਪ੍ਰਧਾਨ ਮੰਤਰੀ ਸਾਹਿਬ ਨਾਲ ਕਿਤੇ ਚੱਲ ਕੇ ਗੱਲ ਕੀਤੀ ਹੋਵੇ, ਜਾਂ ਪੰਜਾਬ ਦੇ ਸਮੂਹ ਪਾਰਟੀਆਂ ਦਾ ਡੈਲੀਗੇਸ਼ਨ ਕਿਤੇ ਲੈ ਕੇ ਗਏ ਹੋਣ। ਅਤੇ ਹੁਣ ਵੀ ਜੇ ਉਹਨਾਂ ਨੇ ਗੱਲ ਕੀਤੀ ਹੈ ਤਾਂ ਵੀ ਕੇਵਲ ਕਾਂਗਰਸ ਦੇ ਐਮ ਪੀ ਨੂੰ ਅਪੀਲ ਕੀਤੀ ਆ, ਇਸ ਲਈ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਛੋਟਾ ਕੀਤਾ ਇਸ ਗੱਲ ਦੇ ਵਿੱਚ। ਓਕੇ।